ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ ਫਤਿਹ ਦੀ ਸਾਂਝ ਪਾਉਂਦੇ ਹਾਂ। ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਆਉਣ ਵਾਲੇ 2-3 ਦਿਨਾਂ ਵਿੱਚ ਪੰਜਾਬ ਉੱਤੇ ਟੁੱਟਣ ਵਾਲਾ ਹੈ ਭਾਰੀ ਕਹਿਰ। ਸੋ ਸੰਤਾਂ ਦੇ ਕਹੇ ਬਚਨ ਹੋ ਰਹੇ ਨੇ ਸੱਚ, ਜੇਕਰ ਹਜੇ ਵੀ ਉਪਰਾਲਾ ਨਾ ਕੀਤਾ ਤਾਂ ਸਭ ਕੁਛ ਨਸ਼ਟ ਹੋ ਜਾਵੇਗਾ। ਸਾਧ ਸੰਗਤ ਜੀ, ਬਣੇ ਰਹਿਣਾ ਹੈ ਵੀਡੀਓ ਦੇ ਨਾਲ। ਜੇਕਰ ਕਰਦੇ ਹਾਂ ਪੂਰੀ ਗੱਲਬਾਤ ਦੇ ਬਾਰੇ। ਸੋ ਜੇਕਰ ਚੈਨਲ ਦੇ ਉੱਪਰ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈੱਲ ਆਈਕਨ ਦਬਾ ਦਿਓ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ। ਸਾਧ ਸੰਗਤ ਜੀ, ਜਿੱਦਾਂ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਦੇ ਵਿੱਚ ਕਿੱਦਾਂ ਦਾ ਕਹਿਰ ਟੁੱਟਿਆ ਹੋਇਆ ਹੈ। ਇਹੋ ਜਿਹਾ ਕੋਈ ਵੀ ਘਰ ਜਾਂ ਪਰਿਵਾਰ ਨਹੀਂ ਹੋਵੇਗਾ ਜਿਸ ਨੇ ਹੜ੍ਹਾਂ ਦੀ ਮਾਰ ਨਾ ਝੱਲੀ ਹੋਵੇ। ਫਸਲਾਂ ਤਬਾਹ ਹੋ ਗਈਆਂ, ਮਾਲ ਪਸ਼ੂ ਸਾਰਾ ਕੁਝ ਨਸ਼ਟ ਹੋ ਗਿਆ। ਕੁਦਰਤ ਦੀ ਇੱਦਾਂ ਦੀ ਪ੍ਰਕੋਪੀ ਜਦੋਂ ਇਨਸਾਨ ਦੇ ਉੱਪਰ ਆਉਂਦੀ ਹੈ ਤਾਂ ਇਨਸਾਨ ਦੇ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ। ਸਾਧ ਸੰਗਤ ਜੀ, ਕਦੇ ਆਪਾਂ ਸੋਚਿਆ ਕਿ ਕੁਦਰਤ ਨੇ ਆਪਣੇ ਨਾਲ ਇੱਦਾਂ ਕਿਉਂ ਕੀਤਾ? ਜਦੋਂ ਕੁਦਰਤ ਆਪਣਾ ਰੰਗ ਦਿਖਾਉਂਦੀ ਹੈ ਤਾਂ ਇਨਸਾਨ ਹਮੇਸ਼ਾ ਰੋਂਦਾ ਰਹਿੰਦਾ ਹੈ, ਪਿੱਟਦਾ ਰਹਿੰਦਾ ਹੈ ਕਿ ਹਾਏ ਕੁਦਰਤ ਨੇ ਸਾਡੇ ਨਾਲ ਇਹ ਕਰ ਦਿੱਤਾ, ਹੁਣ ਸਾਡੇ ਘਰ ਤਬਾਹ ਹੋ ਗਏ। ਅਤੇ ਅਸੀਂ ਕੁਦਰਤ ਦੇ ਨਾਲ ਕੀ ਕਰ ਰਹੇ ਹਾਂ ਉਹ ਕਦੇ ਤੁਸੀਂ ਸੋਚਿਆ? ਸਾਧ ਸੰਗਤ ਜੀ, ਜੇ ਹਾਲੇ ਵੀ ਨਾ ਟਲੇ ਨਾ ਤਾਂ ਕੁਦਰਤ ਨੇ ਇਹ ਤਾਂ ਕੁਛ ਵੀ ਨਹੀਂ, ਇੱਦਾਂ ਵੀ ਬਹੁਤ ਕੁਛ ਦਿਖਾਉਣਾ ਆਪਾਂ ਨੂੰ। ਸਾਧ ਸੰਗਤ ਜੀ, ਕੁਦਰਤ ਨੂੰ ਬਚਾ ਲਓ। ਗੁਰਬਾਣੀ ਦੇ ਵਿੱਚ ਕੀ ਲਿਖਿਆ ਹੈ? ਬਲਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਏ ਲਿਖਿਆ। ਕਿ ਉਹ ਕੁਦਰਤ ਦੇ ਵਿੱਚ ਹੀ ਪਰਮਾਤਮਾ ਵੱਸਦਾ ਹੈ। ਪਰਮਾਤਮਾ ਕਿਤੇ ਬਾਹਰ ਜੰਗਲ ਦੇ ਵਿੱਚ ਨਹੀਂ ਗਾ ਜਾਂ ਬਾਹਰ ਪਹਾੜਾਂ ਦੇ ਵਿੱਚ ਹੋਵੇ। ਪਰਮਾਤਮਾ ਕੁਦਰਤ ਦੇ ਵਿੱਚ ਹੀ ਹੈ। ਗੁਰੂ ਸਾਹਿਬ ਨੇ ਕਿਹਾ ਸੀ ਨਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਹਵਾ ਸਾਡਾ ਗੁਰੂ ਹੈ, ਪਾਣੀ ਸਾਡਾ ਪਿਤਾ ਹੈ। ਆਪਾਂ ਸਭ ਤੋਂ ਜ਼ਿਆਦਾ ਗੰਧਲਾ ਕੀ ਕੀਤਾ? ਪਾਣੀ ਨੂੰ ਗੰਧਲਾ ਕੀਤਾ, ਹਵਾ ਨੂੰ ਗੰਧਲਾ ਕੀਤਾ। ਅਤੇ ਕੁਦਰਤ ਤਾਂ ਫਿਰ ਬਦਲੇ ਲਵੇਗੀ ਨਾ, ਇਹ ਚੀਜ਼ ਸੋਚਣੀ ਚਾਹੀਦੀ ਹੈ ਆਪਾਂ ਨੂੰ। ਕਹਿੰਦੇ ਨੇ ਕਿ ਦਰਿਆ ਆਪਣਾ ਪ੍ਰਕੋਪ ਦਿਖਾ ਰਿਹਾ ਜੀ। ਸਤਲੁਜ ਦਰਿਆ ਹੋਵੇ, ਚਾਹੇ ਚਨਾਬ ਹੋਵੇ, ਚਾਹੇ ਰਾਵੀ ਹੋਵੇ, ਚਾਹੇ ਕਿਸੇ ਵੀ ਦਰਿਆ ਦੀ ਗੱਲ ਕਰੀਏ, ਚਾਹੇ ਘੱਗਰ ਹੋਵੇ, ਉਹਨੇ ਆਪਣਾ ਪ੍ਰਕੋਪ ਦਿਖਾਉਣਾ ਹੀ ਹੈ। ਅਸੀਂ ਲਾਲਚ ਕਰ ਕਰਕੇ ਦਰਿਆ ਵਾਲੀ ਜਗ੍ਹਾ ਦੇ ਵਿੱਚ ਆਪਾਂ ਖੇਤੀ ਕਰਨ ਲੱਗ ਗਏ। ਦਰਿਆ ਨੂੰ ਪੂਰਾ ਜਗ੍ਹਾ ਤਾਂ ਦਿਓ ਨਾ, ਤਾਂ ਜੋ ਬਰਸਾਤੀ ਪਾਣੀ ਆਵੇ ਉਹਦੇ ਵਿੱਚ ਦੀ ਸੁਰੱਖਿਅਤ ਪਹੁੰਚ ਜਾਵੇ, ਬਰਸਾਤੀ ਪਾਣੀ ਵੀ ਚੱਲਦਾ ਰਹੇ ਅਤੇ ਆਪਾਂ ਨੂੰ ਕੋਈ ਦਿੱਕਤ ਨਾ ਆਵੇ। ਪਰ ਆਪਾਂ ਨੂੰ ਲਾਲਚ ਲੈ ਬੈਠਾ ਸਾਧ ਸੰਗਤ ਜੀ। ਆਪਾਂ ਲਾਲਚ ਕਰ ਲੈਂਦੇ ਹਾਂ ਕਿ ਕੋਈ ਨਹੀਂ, ਦਰਿਆ ਦੇ ਵਿੱਚੋਂ ਥੋੜ੍ਹੀ ਚੀਜ਼ ਵੱਟਾਂ ਨੂੰ ਖੁਰਚ ਕੇ ਆਪਣੀ ਜ਼ਮੀਨ ਦੇ ਨਾਲ ਰਲਾ ਲੈਂਦੇ ਹਾਂ। ਪਰ ਜਦੋਂ ਕੁਦਰਤੀ ਆਫਤ ਆਉਂਦੀ ਹੈ ਤਾਂ ਉਹ ਸਾਰੇ ਨੂੰ ਲੈ ਡੁੱਬਦੀ ਆ। ਇਸ ਲਈ ਸਾਧ ਸੰਗਤ ਜੀ, ਕੁਦਰਤ ਦੇ ਨਾਲ ਖਿਲਵਾੜ ਨਾ ਕਰੀਏ, ਕੁਦਰਤ ਨੂੰ ਬਚਾਈਏ। ਗੁਰੂ ਸਾਹਿਬ ਨੇ ਆਖਿਆ ਨਾ ਕਿ ਬਲਹਾਰੀ ਕੁਦਰਤ ਵਸਿਆ, ਉਸ ਕੁਦਰਤ ਦੇ ਵਿੱਚ ਵਸੇ ਪਰਮਾਤਮਾ ਨੂੰ ਦੇਖੋ, ਫਿਰ ਤੁਸੀਂ ਕੁਦਰਤ ਦੇ ਨਾਲ ਕਦੇ ਵੀ ਖਿਲਵਾੜ ਨਹੀਂ ਕਰੋਗੇ, ਤਾਂ ਕਿ ਇੱਦਾਂ ਦੇ ਪ੍ਰਕੋਪ ਦਾ ਆਪਾਂ ਨੂੰ ਸਾਹਮਣਾ ਨਾ ਕਰਨਾ ਪਵੇ। ਇਸ ਲਈ ਕੁਦਰਤ ਦੀ ਕਦਰ ਕਰਿਆ ਕਰੋ, ਕੁਦਰਤ ਨੂੰ ਬਚਾਇਆ ਕਰੋ, ਪਾਣੀ ਨੂੰ ਗੰਧਲਾ ਨਾ ਕਰਿਆ ਕਰੋ, ਹਵਾ ਨੂੰ ਗੰਧਲਾ ਨਾ ਕਰਿਆ ਕਰੋ, ਫਿਰ ਹੀ ਕੁਦਰਤ ਆਪਣੇ ਹਮਦਰਦੀ ਬਣੂਗੀ। ਸੋ ਸਾਧ ਸੰਗਤ ਜੀ, ਤੁਹਾਡੀ ਇਸ ਬਾਰੇ ਕੀ ਰਾਏ ਹੈ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ, ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰ ਦਿਆ ਕਰੋ। ਧੰਨਵਾਦ।